वाहिगुरु जी का खालसा, वाहिगुरु जी की फतेह। यूट्यूब चैनल देख रहे तुहाडे सारे वीरां दा तुहाडे अपने यूट्यूब चैनल दे उत्ते स्वागत करते हैं। दोस्तों, जिहड़ी अज आपां वीडियो लैके आए हैं, यह हैगी आ 10 लड़ां वाली अमृतसर शाही दस्तार दी, जिहदे विच आपां एक लड़ दे दो दो लड़ बनाए हुंदे आ। सो सब तो पहला जिहड़ी स्टार्टिंग दे विच पहला लड़ लावांगे, आपां सिंगल लगाया ते इहदा लड़ इत्थे कपड़ा घट होण करके पहले लड़ दे विच आपां दो लड़ नहीं बनाए, क्योंकि जे इहदे दो बना लैंदे आ ते जिहड़े वीर स्टार्टिंग दे विच दस्तार हजे सिख रहे ने उहनां नूं प्रॉब्लम आ सकदी है कि जिहड़ा पहला लड़ आ उह खिसक सकदा। इस करके आपां इहदा की आ पहला लड़ बिल्कुल सिंगल लगाता, दूसरा लड़ जिहड़ा लगाया हल्का जिहा उहनूं बेंच करके एक बार रखना रफ, उस तों बाद उहदे सेंटर तों थोड़ा नीचे नूं पेंच लगा के दो हिस्सों 'च वंड लैणा, फिर अंगूठे की मदद नाल लड़ नूं साफ कर लेना। तुसी चाहो तो इस तरीके नाल जिदा वीडियो देख सकते हो बाज की मदद ले सकते हो, नाल दी नाल बाज दे नाल जिहड़ी पिचां की सैटिंग आ वो आपां करदे जाणा है। इहदे नाल की आ पिचां 'च सफाई आ जाती है ते बहुत वधिया तरीके नाल जिहड़े पेच ने वह लग जाते हैं। सो इहदे विच जिहड़ा बेस आ वो आप साइड ते जूड़े वाला बेस आ वो जड़ा वो बने आ, इहदी वीडियो आ चैनल ते तुसीं देख सकदे हो। साइड ते आप जूड़ा करके साइड ते कपड़ा रख के उस तो बाद जड़ा आप बेस बने आ, ते बेस दी जड़ी डिटेल आ उहदे विच ज़्यादा कुछ है नहीं, क्योंकि इहदे विच कोई परमानेंट कपड़ा नहीं हुंदा कि आप इन्ने मीटर ही बनांगे। आपां अपनी दस्तार दे अकॉर्डिंग अपने जिहड़ी आप शेप आ किड्डी रखनी आ फेस दे अकॉर्डिंग अपना ज़्यादा वड्डी ना ज़्यादा छोटी उस हिसाब ना आप जरा बेस रखना। तो अगला लड़ जिहड़ा पहला लड़ लगाया सीगा सज्जे पास्यों उहदों थोड़ा जिहा नीचे रख लेना है, सज्जी अख दे उपर ये वाला पेंच लगेगा, लड़ नूं एक बार हल्का जिहा रख लेना है, उस तो बाद दूसरी बार अंगूठे ना उहनूं विचों मोड़ के उहदे दो हिस्सों 'च उहनूं बन लेना, फिर नीचे वाले भाग नूं नीचों मोड़ देना है। जदों दो पेज बन गए आ उन्हां नूं सेंटर तो सही करके लगा देना है, उस तो बाद बाज की मदद दे नाल इन्हां दे विच आपां मटाई लैके आउणी है। लड़ां नूं आपां बाज फेर के एक तां इन्हां दी सफाई कर लैणी है, दूसरा इन्हां नूं मोटे कर लैणा है तां जो जदों आपां लड़ां नूं पिंच करिए वो 3D हो जाण। पेचां नूं आपां 3D करन दे लई जिहड़ी आपां बाज दी नाल नाल मदद कीती ते पेचां नूं मोटे करके लगाया है। ते मोटे पेच लगाउण दे लई जिहड़े तुसीं दो लड़ बना रहे हो वो पूरे डूंघे बने होने चाहिए आ, कहण तों भाव कि पौणी दे विच कपड़ा जिहड़ा जो तुसीं अंगूठा जदों मोड़ के उहनूं बणाउंदे हो काफ़ी अंदर तक जाना चाहिए। नाल दी नाल ही आपां हल्का हल्का जिहड़ा पिंच आ उह दिंदे जावांगे, तो जिहड़ा फाइनल टच आ पिंच दा वह जदों पूरी पग कंप्लीट कर लाँगे मैं उदों दसूँगा उहदी एक जिहड़ी ट्रिक आ। सो स्टार्टिंग आपां हल्का हल्का पिंच करना कि जिहड़ी लड़ां दी शेप आ बनदी जाए, तो आपां नूं पता लगदा रहे नाल दी नाल कि उहनां दा गैप मेनटेन आ ते उहनां दी मोटाई इक्को जिही आ, तां जो कई बार की हुंदा कई बार कोई आपां तों लड़ पतला लग जांदा जदों आपां एंड दे विच जा के पिंच करना स्टार्ट करदे हां सारी पग बन्नी ते फिर अपने कोई ऑप्शन नहीं हुंदा कि आपां वो जिहड़ा पतला लड़ा उहनूं सही कर सकीए, इस करके आपां हल्का हल्का जिहड़ा पिंच वो नाल दी नाल कर लैना, बाकी फाइनल आपां एंड ते करांगे। अगला लड़ जिहड़ा वो पहला लड़ रख्या सीगा वो तो होर नीचे रख लैना है, जिहड़ा ए वाला पिंच आ अपना जिहड़ा सेंटर तों आपां लड़ मोड़दे हुंदे आ, पहला आपां सज्जी अख ते लग्गिया सी हुणे वो लड़ तों थोड़ा जिहा अगे वल नूं वध गया, इस तो अगला लड़ होर अगे जाऊगा तो इस तरह जिहड़ा छेवां लड़ा बिल्कुल अपने नक् की सेध नूं आजूगा लड़।
ए वाले लड़ नूं भी आपां हल्का हल्का जिहड़ा वो पिंच करके 3D कर देना है, जिदा कि आपां नीचे वाले लड़ां नूं कीता सीगा। हल्का हल्का की सारिया ते एक बार रीटचिंग कर देनी है दोबारा, एक बार फिर आपां सारे ते पिंच करके हुण आपां अगला लड़ लगा रहे हैं। ये वाला जिहड़ा लड़ होगा जिहड़े आपां पहले लड़ लगे सी उन्हां तों होर नीचे आऊगा, तो अख वाले पास्यों जिहड़ा लड़ा वो पूरा नीचे तक खोल लेना। जो तो लड़ नूं आपां मोड़ना ये वाला पिंच जिहड़े आपां पहला पिंच लग्या सी उह तों होर थोड़ा जिहा अगे आके लगेगा। जिवें जिवें आपां छेवें लड़ वल नूं वधदे जावांगे उस तरह जिहड़े अपने जिहड़े आपां पिंच लगा रहे हाँ सेंटर तों नोक आ जिहड़ी जिहड़ी आपां जिथों लड़ मोड़दे हाँ जिथों दो लड़ बनाउणे स्टार्ट करदे हाँ ਉਹ ਜਿਹੜੀ ਸੈਂਟਰ ਮੋੜ ਨੋਕ ਮੋੜਨ ਵਾਲੀ ਜਗ੍ਹਾ ਉਹ ਅੱਗੇ ਵੱਲ ਨੂੰ ਆਉਂਦੀ ਜਾਊਗੀ। ਇਹ ਵਾਲੇ ਲੜ ਦੇ ਵਿੱਚ ਫਿਰ ਉਸੇ ਤਰੀਕੇ ਨਾਲ ਦੋ ਲੜ ਬਣਾ ਕੇ ਪਹਿਲਾਂ ਨੀਚਿਓਂ ਲੜਾਂ ਨੂੰ ਮੋੜਨਾ ਹੈ ਉਂਗਲੀ ਅਤੇ ਅੰਗੂਠੇ ਨਾਲ, ਫਿਰ ਉੱਪਰਲੇ ਪਾਸਿਓਂ। ਇਹਨਾਂ ਦੋਨਾਂ ਨੂੰ ਜਦੋਂ ਤੁਸੀਂ ਮੋੜਨਾ ਹੈ ਇੱਕ ਗੱਲ ਦਾ ਖਿਆਲ ਰੱਖਣਾ ਹੈ ਕਿ ਜ਼ਿਆਦਾ ਘੁੱਟ ਕੇ ਨਹੀਂ ਮੋੜਨਾ, ਬਿਲਕੁਲ ਹਲਕਾ ਹਲਕਾ ਜਿਹੜਾ ਲੜ ਨੂੰ ਮੋੜਨਾ ਹੈ। ਜਦੋਂ ਥੋੜ੍ਹਾ ਆਪਾਂ ਜ਼ਿਆਦਾ ਜ਼ੋਰ ਨਾਲ ਹੈ ਨਾ ਇਹਨਾਂ ਨੂੰ ਲੜਾਂ ਨੂੰ ਮੋੜਦੇ ਹਾਂ ਤਾਂ ਕੀ ਹੁੰਦਾ ਕਿ ਜਿਹੜੀ ਸੈਂਟਰ ਵਾਲਾ ਪਾਰਟ ਆ ਨੋਕ ਆ ਉਹ ਪਤਲੀ ਹੋਜੂਗੀ ਅਤੇ ਅੱਗੇ ਵੱਲ ਨੂੰ ਤਿੱਖੀ ਹੋਜੂਗੀ। ਅਤੇ ਅਗਰ ਤੁਸੀਂ ਚਾਹੁੰਦੇ ਹੋ ਕਿ ਉਹ ਜ਼ਿਆਦਾ ਤਿੱਖੀ ਆਵੇ ਜਾਂ ਤਿੱਖੀ ਚਾਹੁੰਦੇ ਹੋ ਤਾਂ ਉਹਨੂੰ ਤੁਸੀਂ ਥੋੜ੍ਹਾ ਘੁੱਟ ਕੇ ਮੋੜ ਸਕਦੇ ਹੋ। ਅਗਰ ਚਾਹੁੰਦੇ ਹੋ ਕਿ ਜਿਹੜੀ ਸ਼ੇਪ ਆ ਗਲਾਈ 'ਚ ਰਹੇ ਅਤੇ ਉਹ ਵਾਲਾ ਪਾਰਟ ਜ਼ਿਆਦਾ ਮੋਟਾ ਜ਼ਿਆਦਾ ਚੜਾਈ ਦੇ ਵਿੱਚ ਆਵੇ ਤਾਂ ਇਸ ਕਰਕੇ ਆਪਾਂ ਉਹਨਾਂ ਨੂੰ ਜ਼ਿਆਦਾ ਮੋੜਨਾ ਨਹੀਂ ਹੈਗਾ, ਹਲਕਾ ਹਲਕਾ ਉਹਨਾਂ ਨੂੰ ਆਪਾਂ ਮੋੜ ਕੇ ਐਜ਼ ਇਟ ਰੱਖ ਲੈਣਾ ਹੈ। ਅਤੇ ਬਾਕੀ ਉੱਪਰਲੇ ਪਾਸਿਓਂ ਉਂਗਲੀਆਂ ਨਾਲ ਹਲਕਾ ਜਿਹਾ ਉਹਨੂੰ ਮੋੜਨਾ ਹੈ ਤਾਂ ਕਿ ਉਹ ਆਪਣੀ ਜਗ੍ਹਾ 'ਤੇ ਪ੍ਰੋਪਰ ਸੈੱਟ ਆ ਜਾਵੇ। ਅਤੇ ਜਦੋਂ ਦੋ ਲੜ ਬਣਾਉਣੇ ਆ ਤਾਂ ਇੱਕ ਗੱਲ ਦਾ ਖਿਆਲ ਰੱਖਣਾ ਕਿ ਬਿਲਕੁਲ ਐਂਡ ਤੱਕ ਜਿਹੜੇ ਆ ਜਦੋਂ ਅੰਗੂਠੇ ਨਾਲ ਆਪਾਂ ਸਹੀ ਕਰਕੇ ਆਉਂਦੇ ਹਾਂ ਪੂਰੇ ਪਿੱਛੇ ਤੱਕ ਉਹਨਾਂ ਨੂੰ ਸਹੀ ਕਰਨਾ, ਅਤੇ ਬਾਜ਼ ਨਾਲ ਜਦੋਂ ਸੈੱਟ ਕਰਕੇ ਲਗਾਉਂਦੇ ਹਾਂ ਅਤੇ ਉਹ ਵੀ ਬਿਲਕੁਲ ਪਿੱਛੇ ਤੱਕ, ਕਿਉਂਕਿ ਇੱਦਾਂ ਨਹੀਂ ਕਰੋਗੇ ਤਾਂ ਕੀ ਆ ਉਹਦੇ ਬੈਕ ਸਾਈਡ 'ਤੇ ਆ ਉੱਥੇ ਸਫਾਈ ਨਹੀਂ ਆਉਣੀ ਅਤੇ ਉਹਨਾਂ ਦਾ ਜਿਹੜਾ ਗੈਪ ਆ ਮੇਨਟੇਨ ਨਹੀਂ ਰਹਿਣਾ। ਇਸ ਕਰਕੇ ਜਿੰਨਾ ਆਪਾਂ ਫਰੰਟ 'ਤੇ ਟਾਈਮ ਲਗਾਇਆ ਸੈਂਟਰ 'ਤੇ ਅਤੇ ਪਿੱਛੇ ਵੀ ਉਹਨਾਂ ਨੂੰ ਉਸੇ ਤਰੀਕੇ ਨਾਲ ਕੋਈ ਜਿਹੜਾ ਸਟੈਪ ਆ ਆਪਾਂ ਸਕਿੱਪ ਨਹੀਂ ਕਰਨਾ ਹੈਗਾ। ਹੁਣ ਜਿਹੜਾ ਆਪਣਾ ਅਗਲਾ ਲੜ ਆ ਇਹ ਜਿਹੜੇ ਪਹਿਲਾਂ ਲੜ ਲੱਗੇ ਸੀ ਉਹਨਾਂ ਤੋਂ ਆਪਾਂ ਹੋਰ ਨੀਚੇ ਰੱਖ ਲਾਂਗੇ। ਪਹਿਲਾਂ ਆਪਾਂ ਉਹਦੇ ਬਰਾਬਰ ਰੱਖਣਾ ਲੜ ਨੂੰ ਅਤੇ ਉਸ ਤੋਂ ਬਾਅਦ ਜਦੋਂ ਉਂਗਲੀਆਂ ਨਾਲ ਮੋੜਨਾ ਉਦੋਂ ਉਹਨੂੰ ਥੋੜ੍ਹਾ ਜਿਹਾ ਨੀਚੇ ਕਰ ਦੇਣਾ, ਠੀਕ ਹੈ ਜੀ। ਅਤੇ ਇਹਦੇ ਵਿੱਚ ਜਿਹੜਾ ਲਾਸਟ ਆਪਣਾ ਪੇਜ ਆ ਛੇਵਾਂ ਪੇਜ ਕਹਿ ਲਓ ਛੇਵਾਂ ਲੜ ਕਹਿ ਲਓ, ਇਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਲੜ ਲਗਾਇਆ ਸੀਗਾ ਪਹਿਲੇ ਲੜ ਦੇ ਆਪਾਂ ਦੋ ਲੜ ਨਹੀਂ ਬਣਾਏ ਸੀਗੇ ਉਸੇ ਤਰੀਕੇ ਨਾਲ ਆਪਾਂ ਇਹਨੂੰ ਵੀ ਸਿੰਗਲ ਲਗਾਉਣਾ, ਇਹਦੇ ਵੀ ਆਪਾਂ ਜਿਹੜੇ ਦੋ ਲੜ ਆ ਉਹ ਨਹੀਂ ਬਣਾਉਣੇ। ਦੋ ਲੜ ਇਹਦੇ ਬਣ ਸਕਦੇ ਆ, ਪਹਿਲੇ ਦੇ ਵੀ ਬਣ ਸਕਦੇ ਸੀਗੇ, ਬਟ ਆਪਾਂ ਕੀ ਕੀਤਾ ਇੱਥੇ ਇੱਕ ਤਾਂ ਆਪਾਂ ਪੇਜ ਜਿਹੜੇ ਆਪਾਂ ਮੋਟੇ ਲਗਾਏ ਨੇ, ਸੋ ਇਹ ਦੋਨਾਂ ਪਾਸਿਆਂ ਇਹ ਵਾਲੇ ਪਾਰਟ ਤੋਂ ਕੋਣੀ ਦੇ ਵਿੱਚ ਕੱਪੜਾ ਘੱਟ ਹੋਣ ਕਰਕੇ ਇਹਦੇ ਦੋ ਲੜ ਬਣ ਜਾਂਦੇ ਆ, ਬਟ ਜਿੰਨੀ ਮੋਟਾਈ ਇੱਕੋ ਜਿਹੀ ਬਾਕੀ ਲੜਾਂ ਦੇ ਵਿੱਚ ਆ ਉਨੀ ਇਹਦੇ ਵਿੱਚ ਨਹੀਂ ਆਉਂਦੀ, ਉਹ ਇਸ ਕਰਕੇ ਆਪਾਂ ਇਹਨਾਂ ਨੂੰ ਸਿੰਗਲ ਹੀ ਲਗਾ ਤਾ। ਡਬਲ ਇਹਨਾਂ ਨੂੰ ਲਗਾ ਸਕਦੇ ਹਾਂ ਬਟ ਇੰਨਾ ਖਿਆਲ ਰਹੇ ਕਿ ਜਦੋਂ ਤੁਸੀਂ ਇਹਨਾਂ ਦੇ ਦੋ ਲੜ ਬਣਾ ਲਿਆ ਅਤੇ ਜਿਹੜੇ ਬਾਕੀ ਤੁਹਾਡੇ ਪੇਜ ਨੇ ਉਹਨਾਂ ਦਾ ਗੈਪ ਇਹਦੇ ਜਿੰਨਾ ਹੋਵੇ ਅਤੇ ਉਹਨਾਂ ਦੀ ਮੋਟਾਈ ਇੱਕੋ ਜਿਹੀ ਹੋਵੇ ਤਾਂ ਕਿ ਦੇਖਣ ਨੂੰ ਕੋਈ ਕਮੀ ਨਾ ਲੱਗੇ ਕਿ ਪੇਚਾਂ ਦੇ ਵਿੱਚ ਗੈਪ ਘੱਟ ਵੱਧ ਅਤੇ ਮੋਟਾਈ ਇੱਕੋ ਜਿਹੀ ਨਹੀਂ ਹੈਗੀ। ਸੋ ਇਹ ਚੀਜ਼ ਨੂੰ ਆਪਾਂ ਸਹੀ ਕਰਨ ਵਾਸਤੇ ਆਪਾਂ ਉਹਦੇ ਦੋ ਲੜ ਨਹੀਂ ਸੀ ਬਣਾਏ। ਹਾਂ, ਅਗਰ ਤੁਸੀਂ 3D ਲੜ ਨਹੀਂ ਕਰਦੇ ਸਿੰਪਲ ਤੁਸੀਂ 12 ਲੜ ਬਣਾਉਣੇ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਕਿ ਪਹਿਲੇ ਲੜ ਦੇ ਦੋ ਲੜ ਬਣਾ ਸਕਦੇ ਹੋ ਅਤੇ ਜਿਹੜਾ ਛੇਵਾਂ ਪੇਚ ਆ ਉਹ ਦੇ ਦਿਉ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਮੈਂ ਪੇਚਾਂ ਨੂੰ ਹਲਕਾ ਹਲਕਾ ਛਿੱਟਾ ਲਗਾ ਕੇ ਗਿੱਲੇ ਕੀਤਾ ਹੈ। ਮੈਂ ਜਦੋਂ ਵੀ ਜਿਹੜੀ ਮੈਂ ਤੁਹਾਨੂੰ ਵੀਡੀਓ ਸਟਾਰਟਿੰਗ 'ਚ ਦੱਸਿਆ ਸੀ ਕਿ ਫਾਈਨਲ ਜਿਹੜੀ ਪਿੰਚ ਕਰਨਾ ਉਹਦੀ ਜਿਹੜੀ ਟ੍ਰਿਕ ਆ ਉਹ ਮੈਂ ਐਂਡ 'ਤੇ ਦੱਸੂੰਗਾ। ਹਾਂਜੀ, ਜਦੋਂ ਤੁਸੀਂ ਲਾਸਟ ਲੜ ਲਗਾਉਣਾ ਉਸ ਤੋਂ ਪਹਿਲਾਂ ਸਫਾਈ ਕਰਨੀ ਹੈ ਵਿੱਚਾਂ ਦੀ। ਸਫਾਈ ਕਰਨ ਤੋਂ ਬਾਅਦ ਕੀ ਕਰਨਾ, ਪਾਣੀ ਲੈਣਾ
ਅਤੇ ਹਲਕਾ ਹਲਕਾ ਉਂਗਲੀਆਂ ਨੂੰ ਪਾਣੀ 'ਚ ਡੁਬੋ ਲੈਣਾ। ਅਤੇ ਪਹਿਲਾਂ ਇੱਕ ਪੇਜ 'ਤੇ, ਫਿਰ ਦੂਸਰੇ 'ਤੇ, ਫਿਰ ਤੀਸਰੇ, ਇਸ ਤਰੀਕੇ ਨਾਲ ਆਉਣਾ। ਜਿੰਨਾ ਚਿਰ ਇੱਕ ਪੇਜ ਤੁਹਾਡਾ ਪੂਰਾ 3D ਨਹੀਂ ਹੁੰਦਾ, ਉਸ ਉਨਾ ਟਾਈਮ ਤੁਸੀਂ ਪਾਣੀ ਚੱਕੋ, ਪਾਣੀ ਦੇ ਵਿੱਚ ਪਾਣੀ ਲਗਾਓ ਅਤੇ ਲੜਾਂ ਨੂੰ ਜਿਹੜਾ 3D ਕਰੋ। ਇਹਦੇ ਲਈ ਤੁਸੀਂ ਹੇਅਰ ਸੋਰੀ ਜਿਹੜੀ ਉਹ ਹੁੰਦੀ ਆ ਸਪਰੇਅ ਹੁੰਦੀ ਆ ਪਾਣੀ ਵਾਲੀ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਅਤੇ ਐਜ ਇਟ ਸਿੰਪਲ ਹੱਥਾਂ ਨੂੰ ਤੁਸੀਂ ਪਾਣੀ ਲਗਾ ਕੇ ਇਕੱਲੇ ਪੇਚਾਂ 'ਤੇ ਵੀ ਕਰ ਸਕਦੇ ਹੋ। ਦੋਨੇ ਤਰੀਕੇ ਸਹੀ ਆ। ਅਤੇ ਮੈਂ ਸਿੰਪਲੀ ਪਾਣੀ ਹੱਥਾਂ ਨੂੰ ਲਗਾ ਕੇ ਅਤੇ ਪੇਚਾਂ ਨੂੰ ਲਗਾ ਕੇ 3D ਕਰ ਲੈਂਦਾ। ਸਿੰਪਲ ਜਿਹੜੇ ਆਪਾਂ 3D ਕਰਦੇ ਹਾਂ ਅਤੇ ਉਹ ਵੀ ਜਿਹੜਾ ਤਰੀਕਾ ਸਹੀ ਆ, ਬਟ ਇਹਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਪੱਗ ਬੰਨ੍ਹਦੇ ਹਾਂ ਆਪਣੀ ਜਿਹੜੀ ਪੱਗ ਨੂੰ ਪਾਣੀ ਲੱਗਿਆ ਹੁੰਦਾ ਉਹ ਸੁੱਕ ਜਾਂਦਾ। ਜਦੋਂ ਤੱਕ ਆਪਾਂ ਆਪਣੀ ਪੱਗ ਕੰਪਲੀਟ ਕਰਦੇ ਹਾਂ, ਪਾਣੀ ਬਿਲਕੁਲ ਪੱਗ ਸੁੱਕ ਜਾਂਦੀ ਆ। ਅਤੇ ਪੇਚਾਂ ਦੇ ਵਿੱਚ ਜਿਹੜੀ ਆਪਾਂ 3D ਕਰਦੇ ਹਾਂ ਉਹ ਥੋੜ੍ਹਾ ਟਾਈਮ 3D ਰਹਿੰਦੇ ਆ, ਤਾਂ ਕੁਛ ਟਾਈਮ ਬਾਅਦ ਕੀ ਹੈ, ਜਦੋਂ ਘੰਟਾ 2 ਘੰਟੇ ਨਿਕਲਦੇ ਆ, ਜਿਹੜੇ ਪੇਚ ਆ ਉਹ ਆਪਣੀ ਜਗ੍ਹਾ 'ਤੇ ਬੈਠਣ ਲੱਗ ਜਾਂਦੇ ਆ। ਸੋ ਇਸ ਕਰਕੇ ਆਪਾਂ ਕੀ ਆ, ਜਦੋਂ ਲਾਸਟ ਲੜ ਲਗਾਉਣਾ ਉਸ ਤੋਂ ਪਹਿਲਾਂ ਵੀ ਇੱਕ ਵਾਰ ਪਾਣੀ ਲਗਾ ਕੇ ਅਤੇ ਪੇਚਾਂ ਨੂੰ 3D ਕਰ ਲੈਣਾ ਹੈ। ਜਦੋਂ ਲੜ ਗਿੱਲਿਆਂ ਗਿੱਲਿਆਂ ਨੂੰ ਆਪਾਂ 3D ਕਰਾਂਗੇ ਇੱਕ ਸ਼ੇਪ 'ਚ ਆ ਜਾਣਗੇ, ਅਤੇ ਜਦੋਂ ਪਾਣੀ ਸੁੱਕ ਜੂਗਾ ਅਤੇ ਉਹ ਜਿਹੜੇ 3D ਆ ਉਹ ਐਜ਼ ਇਟ ਰਹਿਣਗੇ ਅਤੇ ਉਹ ਢਿੱਲੇ ਨਹੀਂ ਪੈਣਗੇ। ਥ੍ਰੀਡੀ ਕਰਨ ਦਾ ਤਰੀਕਾ ਬਿਲਕੁਲ ਸਿੰਪਲ ਆ। ਬਸ ਤੁਸੀਂ ਪੇਚ ਨੂੰ ਫੜਨਾ ਅਤੇ ਇੱਕ ਹੱਥ ਅੱਗੇ ਰੱਖਣਾ ਅਤੇ ਇੱਕ ਜਿਹੜਾ ਹੱਥ ਉਹ ਪਿੱਛੇ, ਬਸ ਸਿੰਪਲ ਉਹਨੂੰ ਪਿੰਚ ਕਰਦੇ ਫਰੰਟ ਤੋਂ ਬੈਕ ਅਤੇ ਬੈਕ ਤੋਂ ਫਰੰਟ ਵੱਲ ਨੂੰ ਆਉਣਾ। ਅਤੇ ਜਿਹੜੇ ਲੜ ਤੋਂ ਤੁਸੀਂ ਪਿੰਚ ਕਰਨਾ ਸਟਾਰਟ ਕਰ ਰਹੇ ਹੋ, ਪਿੰਚ ਕਰਦੇ ਪਹਿਲਾਂ ਉਹਦੀ ਬੈਕ ਸਾਈਡ ਤੱਕ ਜਾਓ, ਫਿਰ ਉਹਦੇ ਫਰੰਟ ਅਤੇ ਬੈਕ 2 ਜਾਂ 3 ਵਾਰ ਉਹਨੂੰ ਕਰ ਸਕਦੇ ਹੋ। ਜਿੰਨਾ ਚਿਰ ਲੜ ਪੂਰਾ ਤੁਹਾਡਾ 3D ਨਹੀਂ ਹੋ ਜਾਂਦਾ, ਉਸ ਤੋਂ ਪਹਿਲਾਂ ਆਪਾਂ ਦੂਸਰੇ ਜਿਹੜੇ ਲੜ 'ਤੇ ਮੂਵ ਨਹੀਂ ਹੋਣਾ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਸਹੀ ਕਰਨਾ। ਅਤੇ ਪਿੰਚ ਕਰਦੇ ਟਾਈਮ ਤੁਸੀਂ ਕੀ ਕਰਨਾ, ਪਹਿਲੇ ਲੜ ਤੋਂ ਉੱਪਰ ਨੂੰ 10ਵੇਂ ਲੜ ਨੂੰ ਨਹੀਂ ਜਾਣਾ, 10ਵੇਂ ਲੜ ਤੋਂ ਪਹਿਲੇ ਲੜ ਨੂੰ ਆਉਣਾ। ਪਹਿਲਾਂ 10ਵੇਂ ਪੇਚ ਨੂੰ ਕਰੋ, ਫਿਰ 9ਵੇਂ ਨੂੰ, 8ਵੇਂ ਨੂੰ, 7ਵੇਂ ਨੂੰ, 6ਵੇਂ ਨੂੰ। ਤਰੀਕਾ ਜਿਹੜਾ ਕੀ ਆ ਉਹ ਵੀ ਸਹੀ ਆ ਕਿ ਤੁਸੀਂ ਪਹਿਲੇ ਨੂੰ ਕਰ ਸਕਦੇ ਹੋ ਫਿਰ ਦੂਸਰੇ ਇਹਦੇ ਵਿੱਚ, ਬਟ ਕੀ ਆ ਜਦੋਂ ਤੁਸੀਂ ਪਹਿਲਾ ਲੜ ਕਰਕੇ ਦੂਸਰੇ ਨੂੰ ਕਰੋਗੇ ਜਾਂ ਦੂਸਰਾ ਕਰਕੇ ਤੀਸਰੇ ਵੱਲ ਨੂੰ ਜਾਓਗੇ, ਅਤੇ ਨੀਚੇ ਵਾਲੀ ਸਾਈਡ ਤੋਂ ਆਪਣੇ ਹੱਥ ਨਾਲ ਟੱਚ ਹੋ ਕੇ ਜਿਹੜੇ ਪਹਿਲੇ 2 ਲੜਾਂ ਦੇ ਲੜ ਆਪਾਂ 3D ਕੀਤੇ ਹੋਣਗੇ, ਉਹਨਾਂ ਦੇ ਹੱਥ ਜਦੋਂ ਟੱਚ ਹੋਣਗੇ ਉਹਨਾਂ ਦੀ ਸ਼ੇਪ ਜਿਹੜੀ ਖਰਾਬ ਹੋ ਸਕਦੀ ਹੈ। ਇਸ ਕਰਕੇ ਆਪਾਂ ਕੀ ਆ 10ਵੇਂ ਨੂੰ ਕਰ ਲਾਂਗੇ ਅਤੇ ਹੱਥ ਜਦੋਂ ਆਪਾਂ ਨੀਚੇ ਲੈ ਕੇ ਆਵਾਂ ਫਿਰ 9ਵੇਂ ਨੂੰ। ਇਸ ਤਰੀਕੇ ਨਾਲ ਜਿਹੜੇ ਆਪਾਂ ਉੱਪਰਲੇ ਆਪਣੇ ਲੜ ਬਣਾਈ ਜਾਵਾਂਗੇ 3D, ਉਹ ਆਪਣੇ ਖਰਾਬ ਨਹੀਂ ਹੋਣਗੇ। ਇਸ ਤੋਂ ਬਾਅਦ ਜਿਹੜਾ ਆਪਾਂ ਲਾਸਟ ਲੜ ਲਗਾਉਣਾ ਉਹ ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਲੜ ਨੂੰ ਆਪਾਂ ਹਲਕਾ ਖੋਲ੍ਹਿਆ ਅਤੇ ਖੋਲ੍ਹਣ ਤੋਂ ਬਾਅਦ ਉੱਪਰਲੇ ਪਾਸਿਓਂ ਨੀਚੇ ਨੂੰ ਮੋੜਿਆ, ਨੀਚੇ ਪਾਸਿਓਂ ਉੱਪਰ ਨੂੰ ਮੋੜਿਆ, ਜਿੱਦਾਂ ਆਪਾਂ ਪੱਗ ਦੀ ਪੌਣੀ ਕਰਦੇ ਹਾਂ ਇਹ ਸ਼ੇਪ ਦੇ ਵਿੱਚ ਜਿਹੜਾ ਲਾਸਟ ਲੜ ਆਪਾਂ ਲੈ ਆਉਣਾ। ਆਸਾਨੀ ਦੇ ਨਾਲ ਇਹਦੇ ਵਿੱਚ ਸਫਾਈ ਆ ਜਾਂਦੀ ਹੈ ਤਰੀਕੇ ਨਾਲ। ਅਤੇ ਹੁਣ ਆਪਾਂ ਬਿਲਕੁਲ ਸੈਂਟਰ 'ਤੇ ਜਿੱਥੇ ਆਪਾਂ 6ਵਾਂ ਲੜ ਲਿਆ ਕੇ ਮੋੜਿਆ ਸੀ ਉੱਥੇ ਪੱਗ ਪਿੰਨ ਲਗਾ ਲਿਆ, ਅਤੇ ਪੱਗ ਪਿੰਨ ਲਗਾ ਕੇ ਉਹਦੇ ਅੱਗੇ ਲਿਆ ਕੇ ਜਿਹੜਾ ਲਾਸਟ ਲੜ ਆਪਣਾ ਮੋੜ ਦੇਣਾ ਹੈ। ਅਤੇ ਇਹ ਜਿਹੜਾ ਕਾਲਗੀ ਵਾਲਾ ਲੜ ਆ ਇਹਦੀ ਜਿਹੜੀ ਚੌੜਾਈ ਆ, ਜਿੰਨੀ ਤੁਸੀਂ 6ਵੇਂ ਲੜ ਦੀ ਨੋਕ ਚੌੜੀ ਰੱਖੀ ਆ ਉਹਦੇ ਅਕੋਰਡਿੰਗ ਆ ਤੁਸੀਂ ਇਹਦੀ ਜਿਹੜੀ ਚੜਾਈ ਆ ਉਹ ਰੱਖ ਸਕਦੇ ਹੋ। ਅਤੇ ਇੱਥੇ ਕੀ ਆ ਕਿ ਜਿਹੜੇ ਪੇਜ ਨੇ ਉਹ 3D ਆ, ਜਿਹੜੇ ਜ਼ਿਆਦਾ ਵਿਜੀਬਲ ਨਹੀਂ ਹੈਗੇ ਕਿਉਂਕਿ ਇਹ ਜਿਹੜੀ ਵੀਡੀਓ ਇਨਡੋਰ ਸ਼ੂਟ ਕੀਤੀ ਗਈ ਸੀਗੀ ਰੂਮ ਦੇ ਅੰਦਰ, ਅਤੇ ਹੁਣ ਇਹਨਾਂ ਨੂੰ ਪਾਣੀ ਲੱਗਿਆ ਕਰਕੇ ਉਹ ਜਿਹੜੀ ਉਹ ਇੱਕ ਸ਼ੈਡੋ ਜੀ ਛੱਡ ਰਹੇ ਨੇ। ਅਤੇ ਵੀਡੀਓ ਦੇ ਐਂਡ ਦੇ ਵਿੱਚ ਜਿਹੜਾ ਮੈਂ ਇੱਕ ਸ਼ੋਟ ਲਿਆ ਸੀਗਾ ਆਊਟਡੋਰ ਦੇ ਵਿੱਚ, ਤੁਸੀਂ ਉਹਦੇ ਵਿੱਚ ਜਿਹੜਾ ਦੇਖ ਸਕਦੇ ਹੋ ਸੋ ਉੱਪਰਲੇ ਜਿਹੜੇ ਲੜ ਨੇ ਤੁਸੀਂ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਜਿਹੜਾ ਪਿੰਚ ਆ ਉਹ ਕਰ ਸਕਦੇ ਹੋ। ਦੋਨੇ ਜਿਹੜੇ ਆ ਆਪਣਾ ਮੂੰਹ ਵਾਲਾ ਲੜ ਆ ਉਹਨੂੰ ਆਪਾਂ ਖਿੱਚਣਾ, ਖਿੱਚ ਕੇ
थोड़ी जी वो चढ़ाई लेके आनी है। उस तो बाद दोनों साइडा तो अंदर फोल्ड करके जोड़ा लाड़ा पा लगा देना है। उन्होंने तुम सेम उस तरीके पिंच कर देना है। इन्ह के भी हल्का हल्का 3D आ जाएंगे। तो आउटडोर वाली जी वीडियो तुम देख सकते हो कि फाइनल जो पग सुक जाती है तो इस तरीके लगती है। सो इसी की अज की वीडियो मिलते हैं बहुत जल्द अगली वीडियो के नाल। वाहिगुरू जी का खालसा, वाहिगुरू जी की फतह।